Hello everyone, welcome you all in your own channel Learn Everything. So मैं Master Cadre 2020 लीता हूँ मैथमेटिक्स से रिगार्डिंग वीडियोस प्रोवाइड कर रही हूँ अपन इंटीग्रेशन कर रहे हैं बहुत सारे टॉपिक्स हो चुके ने सो इट इज अ वेरी इंपॉर्टेंट टॉपिक जिहड़ा हैगा है कि तुहानू मास्टर कैडर पहला भी इहदे नाल दा संबंध है कि जिहड़ी इनफाइनाइट सीरीज है उहनूं असीं इंटीग्रल दी फॉर्म च किद्दां लिख सकदे हां ठीक है बहुत इंपॉर्टेंट है प्लस 2 दे सिलेबस दे विच हैगा एनसीईआरटी दे विच भी इंक्लूड हैगा ते बस कुछ स्टेप हैगे ने ते ईजी हैगा है ठीक है सो लाइक कोई भी तुहाडे कोल इनफाइनाइट सीरीज है लाइक इनफाइनाइट सीरीज कोई चलदी पई जिहदा लिमिट n टेंड टू इनफिनिटी इट इज अ साइन ऑफ समिशन कि इथे आर जीरो तो या एन माइनस वन तक जाएगा या जीरो तो एन तक जाएगा या वन तो एन माइनस वन तक जाएगा सो ए तुहाडा हैगा ए लोअर लिमिट दिती हुई ए अपर लिमिट सो ध्यान नाल देखियो सिर्फ तीन स्टेप जे चंगी तरह समझ लग गए ए कुछ भी नहीं हैगा सम बहुत ईजी है तुहानू ए गिवन होएगी सीरीज सब तो पहला सीरीज नू तुसी इस फॉर्म दे विच बनाना एफ ऑफ आर बाय एन वन अपॉन एन मतलब की जेडी भी तुहाडे कोल सीरीज होएगी तुसी ओनू इन टर्म ऑफ ए लिखोगे एफ ऑफ आर बाय एन दा फंक्शन बनाओगे ते नाल वन बाय एन करोगे ते उस तो बाद तुसी करोगे जेडी तुहानू समीशन दिती होएगी ओनू तुसी लिमिट च लिख दोगे ठीक है ते जेड़ा आर बाय एन ना ओनू किना रिप्लेस कर दोगे एक्स नाल जिथे भी आर बाय एन उथे तुसी की लिख दोगे एक्स लिख दोगे ते जिथे भी वन बाय एन उथे की लिख दोगे डी एक्स ए तीन स्टेप मेन आ पहला कि जेडे तुहानू पता होना चाहिए कि समिशन जेडी भी तुहानू दिती होएगी सीरीज मास्टर कैडर दे पेपर च सवाल इहदे नाल आया भी होया समिशन उहदे विच तुसी करोगे समिशन नू इंटीग्रेशन लिखोगे अंदर जेहड़ा फंक्शन आ पहला बना लोगे एफ ऑफ आर बाय एन दी फॉर्म च वन बाय एन दी फॉर्म च एफ ऑफ आर बाय एन जेहड़ा आर बाय एन नू एक्स लिखोगे वन बाय एन नू की लिख दोगे डी एक्स ए रिप्रेजेंटेशन है इन टर्म ऑफ इंटीग्रेशन की इनफाइनाइट सीरीज नू आपां किद्दां रिप्रेजेंट कर सकते हैं उस तो बाद असी लिमिट्स क्रिएट करनी है लोअर लिमिट लई की करोगे तुसी आर बाय एन ते लिमिट एन टेंड टू इनफिनिटी कराओगे उथे आर तुहाडा जीरो भी हो सकता वन कुछ भी हो सकता लाइक सम करांगे ते आ जाएगा ते जो तुसी अपर लिमिट पता करनी है ते लिमिट एन टेंड टू इनफिनिटी आर बाय एन ते आर तुहाडा उथे एन हो सकता मतलब ए अपर लिमिट च आर ए पुट करोगे लोअर लिमिट तुसी आर नू ए चीज पुट करोगे सो लाइक सम देखदे आ ਤਾਨੂੰ ਪੇਪਰ ਚ ਸੀਰੀਜ਼ ਆ ਗਈ ਤੇ ਉਹ ਬੋਲਦਾ ਇਹਨੂੰ ਇਹਦੀ ਇੰਟੀਗ੍ਰੇਸ਼ਨ ਕਰੋ ਠੀਕ ਹੈ ਹੁਣ ਇੰਟੀਗ੍ਰੇਸ਼ਨ ਲਈ ਪਹਿਲਾਂ ਮੈਨੂੰ ਬਣਾਉਣਾ ਚਾਹੀਦਾ ਦੇਖੋ ਇਹਦੀ ਜਨਰਲ ਜੇ ਟਰਮ ਦੇਖੀਏ ਇਹਨੂੰ ਮੈਂ ਲਿਖ ਸਕਦੀ ਸਮਿਸ਼ਨ ਵਨ ਅਪੋਨ ਐਨ ਪਲੱਸ ਆਰ ਦੇਖੋ ਐਨ ਪਲੱਸ ਵਨ ਐਨ ਪਲੱਸ ਟੂ ਇਹਨੂੰ ਟੂ ਐਨ ਮੈਂ ਲਿਖ ਸਕਦੀ ਐਨ ਪਲੱਸ ਐਨ ਠੀਕ ਹੈ ਤੇ ਇਹ ਮੇਰਾ ਐਨ ਕਿੱਥੋਂ ਜਾ ਰਿਹਾ ਵਨ ਤੋਂ ਲੈ ਕੇ ਐਨ ਇਜ਼ ਇਕਵਲਸ ਟੂ ਆਰ ਤੱਕ ਜਾ ਰਿਹਾ ਧਿਆਨ ਨਾਲ ਦੇਖੋ ਜਦੋਂ ਮੈਂ ਇੱਥੇ ਐਨ ਨੂੰ ਸੋਰੀ ਆਰ ਸੋਰੀ ਸੋਰੀ आर इज इक्वल टू वन आर इज इक्वल टू कित तक जा रहा है एन तक आर में वन पुट करांगी पहला एन प्लस वन आ जाएगा टू पुट करेंगी एन प्लस टू आ जाएगा लास्ट तक मैं कितने जाना एन पुट करेंगी एन प्लस एन इतने टू एन सी ओ बन जाएगा सो ए बनानी तो बहुत ईजी है बना लेंगे सारे जाने ठीक है जनरल टर्म कि बनानी हूं इन मैं किस फॉर्म च बनाना आर बाय एन वन बाय एन मैं करांगी एदी रखांगी लिमिट एन टेन टू इनफिनिटी समिशन भी आई रहेगा आर इक्वल टू वन तो आर इक्वल टू एन मैं इचो एन कॉमन कर लांगी एन कॉमन कर लिया तो विच की बन गया एन कॉमन कर लिया वन प्लस आर बाय एन ठीक है सो ए मेरा बन गया फंक्शन देखो हूं फंक्शन आर बाय एन की फॉर्म च बन गया तो मेरे को वन बाय एन भी है सो इत चीज पता लगी मैं एन कॉमन कर लिया कॉमन मीनस उन्हें की किया डिवाइड कर दिता वन आ गया आर बाय एन आ गया इस तक क्लियर सो फंक्शन इदा बन गया हूं देखो अगे लिमिट है मेरी एन टेंड्स टू इनफिनिटी समिशन आर इज इक्वल टू वन तो आर इज इक्वल टू एन तक देखो जो मैं पता करनी है लोअर लिमिट सॉरी लोअर लिमिट तो पहला देख लो कि आर बाय एन मैं कि रिप्लेस करना एक्स ना जिथे मेरा आर बाय एन उथे मैं लिख देवगी एक्स जिथे वन बाय एन ओरी जगह की लिख देवगी डी एक्स सो मेरा बन गया डी एक्स अपॉन वन प्लस एक्स सो ये चीज बन गई बहुत ईजी है समिशन नू आपां की लिख सकते हैं इंटीग्रेशन समिशन नू किहदे च कन्वर्ट कर देना इंटीग्रेशन चलो ठीक है मैं इंटीग्रेशन च कन्वर्ट कर दिता डी एक्स अपॉन की आ गया वन प्लस एक्स बट हुण लिमिट्स भी चाहिए देखो लोअर लिमिट पहला पता करनी लोअर लिमिट लई मैं की करना लिमिट एन टेंड टू इनफिनिटी एन टेंड टू इनफिनिटी आर बाय एन करना बट लोअर लिमिट लई मेरी आर किन्नी है वन इथे मैं की करांगी वन बाय एन लिमिट एन टेन टू इनफिनिटी वन बाय एन सो वन अपॉन इनफिनिटी कितना आ जाएगा जीरो लोअर लिमिट मेरी की आ गई जीरो ध्यान देखियो हुण अपर लिमिट पता करनी है ओले की करांगी लिमिट एन टेन टू इनफिनिटी आर बाय एन अपर च मेरा आर देखो कितना एन सो एन बाय एन कितना हो जाएगा वन ही आ जाएगा
ठीक है सुपर लिमिट कितनी आ गई 1 एंड मोस्ट ऑफ द केसेस ਦੇ ਵਿੱਚ ਇਹੀ ਹੋਏਗਾ ਕਿ ਲੋਅਰ ਲਿਮਿਟ ਤਾਂ 0 ਰਹੇਗੀ ਅਪਰ 1 ਹੋਏਗਾ ਇਦਾਂ ਕੱਢਣ ਦਾ ਵੀ ਤਰੀਕਾ ਦੱਸਦਾ ਮੈਂ ਕਿ ਲਿਮਿਟ n ਟੈਂਡ ਟੂ ਇਨਫਿਨਿਟੀ r / n ਕਰਨਾ ਜੋ r ਤਾਂ ਲੋਅਰ ਦੇ ਵਿੱਚ ਆ ਇੱਥੇ ਪੁੱਟ ਕਰ ਦੇਣਾ ਜੋ ਅਪਰ ਦੇ ਵਿੱਚ ਆ ਉਹ ਇੱਥੇ ਪੁੱਟ ਕਰ ਦੇਣਾ ਫਾਰਮੂਲਾ ਇਹੀ ਰਹੇਗਾ ਲਿਮਿਟਸ ਪਤਾ ਕਰਨ ਲਈ ਸੋ ਇੰਨਾ ਸਟੈਪ ਕਲੀਅਰ ਆ ਬਾਕੀ ਤਾਂ ਬਹੁਤ ਈਜ਼ੀ ਹੈ ਇੰਨਾ ਸਟੈਪ ਮੇਨ ਆ ਕਿ ਜੀ ਪਹਿਲਾਂ ਇਹਨੂੰ ਬਣਾ ਲੈਣਾ ਇਸ ਫਾਰਮ ਦੇ ਵਿੱਚ ਬਣਾ ਲੈਣਾ ਫੰਕਸ਼ਨ ਆਫ 1 / r / n ਤੇ 1 / n ਜਿੱਥੇ ਵੀ r / n ਹੋਏਗਾ ਉਹਨੂੰ x ਲਿਖ ਦੇਣਾ ਜਿੱਥੇ ਵੀ 1 / n ਆ ਉਹਨੂੰ dx ਲਿਖ ਦੇਣਾ ਠੀਕ ਹੈ ਸੋ ਇੱਥੇ ਤੱਕ ਤਾਂ ਈਜ਼ੀ ਹੈ ਹੁਣ ਇਹਦੀ ਇੰਟੀਗ੍ਰੇਸ਼ਨ ਕਰ ਦੋ ਈਜ਼ੀ ਆ 1/1 + x ਦੀ ਇੰਟੀਗ੍ਰੇਸ਼ਨ ਕੀ ਹੋਏਗੀ ਲੋਗ 1 + x ਲਿਮਿਟ ਕੀ ਹੈ 0 ਤੋਂ 1 ਅੱਛਾ ਹੁਣ ਅਪਰ ਲਿਮਿਟ ਕੀ ਹੋਏਗੀ ਲੋਗ 2 - ਲੋਗ ਕੀ ਹੋ ਜਾਏਗਾ 1 ਲੋਗ 1 ਹੋ ਜਾਏਗਾ ਤੇ ਲੋਗ 2 - ਲੋਗ 1 ਲੋਗ 1 ਕਿੰਨਾ ਹੁੰਦਾ 0 ਸੋ ਆਨਸਰ ਕੀ ਆ ਜਾਏਗਾ ਤੁਹਾਡਾ ਲੋਗ 2 ਥਿਸ ਵਿਲ ਬੀ ਯੋਰ ਆਨਸਰ ਸੋ ਕੁਝ ਡਿਫਿਕਲਟ ਨਹੀਂ ਸੀ ਬਸ 3-4 ਸਟੈਪ ਆ ਤੇ ਬਹੁਤ ਈਜ਼ੀਲੀ ਹੋ ਜਾਂਦਾ ਕਿ ਪਹਿਲਾਂ ਤੁਸੀਂ ਜਨਰਲ ਟਰਮ ਬਣਾਣੀ ਆ ਸਮਿਸ਼ਨ ਨੂੰ ਇੰਟੀਗ੍ਰੇਸ਼ਨ ਚ ਕਨਵਰਟ ਕਰਨਾ ਇਥੋਂ ਕਿੱਦਾਂ ਇਹ ਵਾਲਾ ਫੰਕਸ਼ਨ ਕ੍ਰੀਏਟ ਕਰਨਾ ਸੋ ਇਹ ਚ ਈਜ਼ੀਲੀ ਸਮ ਆ ਜਾਂਦਾ ਹਾਂ ਮਾਸਟਰ ਕੈਡਰ ਜੀ ਤੁਹਾਨੂੰ ਸਿੰਪਲ ਇਦਾਂ ਵੀ ਦੇ ਸਕਦਾ ਹਾਂ ਉਹ ਤੁਹਾਨੂੰ ਕੀ ਦੇਗਾ ਸਿੰਪਲ ਆ ਚੀਜ਼ ਦੇਗਾ ਤੇ ਉਸ ਉਹਨੂੰ ਕਹੇਗਾ ਇਹਨੂੰ ਸੋਲਵ ਕਰੋ ਇੰਟੀਗ੍ਰੇਸ਼ਨ ਮਤਲਬ ਇਹਦੀ ਕਰੋ ਇਹਨੂੰ ਸੋਲਵ ਕਰੋ ਤਾਂ ਇਦਾਂ ਸੋਲਵ ਕਰ ਲੈਣਾ ਜ਼ਰੂਰੀ ਨਹੀਂ ਤੁਹਾਨੂੰ ਇਸ ਪੂਰੀ ਸੀਰੀਜ਼ ਦਿੱਤੀ ਹੋ ਸਕਦੀ ਇਹ ਵੀ ਦੇ ਸਕਦੇ ਆ ਮਾਸਟਰ ਕੈਡਰ ਚ ਇੱਕ ਵਾਰ ਇਦਾਂ ਵੀ ਆਇਆ ਕਿ ਸਿੰਪਲ ਉਹਨਾਂ ਨੇ ਤੁਹਾਨੂੰ ਇਸ ਮਿਸ਼ਨ ਦਿੱਤੀ ਆ ਤੇ ਤੁਸੀਂ ਬਸ ਉਹਦਾ ਆਨਸਰ ਕਰਨਾ ਸੋ ਕੁਝ ਡਿਫਿਕਲਟ ਨਹੀਂ ਬਹੁਤ ਈਜ਼ੀ ਹੈ ਲਾਈਕ ਅਸੀਂ ਦੇਖ ਲੈਂਦੇ ਇੱਕ ਸਿੰਪਲ ਸਮਿਸ਼ਨ ਤੋਂ ਵੀ ਸਮ ਦੇਖ ਲੈਂਦੇ ਆ ਹੁਣ ਦੇਖੋ ਇਹ ਵਾਲਾ ਜਿਹੜਾ ਸਮ ਆ ਨਾ ਇਹ ਸਾਨੂੰ ਇਸ ਤਰੀਕੇ ਨਾਲ ਵੀ ਆ ਸਕਦਾ ਮਤਲਬ ਉਹ ਤੁਹਾਨੂੰ ਇਹ ਤੁਹਾਨੂੰ ਕੋਈ ਸੀਰੀਜ਼ ਦੇ ਦੇਗਾ ਠੀਕ ਹੈ ਮਤਲਬ ਸਮਿਸ਼ਨ ਦੀ ਫਾਰਮ ਚ ਦੇ ਦੇਗਾ ਤੇ ਤੁਹਾਨੂੰ ਪੁੱਛੇਗਾ ਜਿੱਦਾਂ ਇਹਦੇ ਵਿੱਚ ਉਹਨੇ ਪਾਇਆ ਹੈਗਾ ਇਹ ਸੀਰੀਜ਼ ਦੇ ਦਿੱਤੀ ਆ ਕਿ ਸਮਿਸ਼ਨ r = 0 ਤੋਂ r = n - 1 ਜਿੱਦਾਂ ਮੈਂ ਤੁਹਾਨੂੰ ਸਮਝਾਇਆ r 0 ਜਾਂ 1 ਤੋਂ ਲੈ ਕੇ n - 1 ਜਾਂ n ਤੱਕ ਹੋਏਗਾ ਠੀਕ ਹੈ ਇਹਨਾਂ ਦੋਨਾਂ ਚ ਕੁਝ ਵੀ ਹੋ ਸਕਦਾ ਮਤਲਬ ਇਸ ਲਿਮਿਟ ਤੋਂ ਇਸ ਤੱਕ ਜਾ ਸਕਦਾ ਇਸ ਤੋਂ ਇਸ ਤੱਕ ਜਾ ਸਕਦਾ ਇਹ ਉਹਦੀਆਂ ਲੋਅਰ ਲਿਮਿਟਸ ਰਹਿਣਗੀਆਂ ਇਹ ਉਹਦੀਆਂ ਅਪਰ ਲਿਮਿਟਸ ਰਹਿਣਗੀਆਂ ਸੋ ਇਦਾਂ ਵੀ ਉਹ ਤੁਹਾਨੂੰ ਸਮ ਦੇ ਸਕਦਾ ਠੀਕ ਹੈ ਤਾਂ ਫਿਰ ਆਪਾਂ ਕਿੱਦਾਂ ਕਰਨਾ ਦੇਖੋ ਪਹਿਲਾਂ ਮੈਨੂੰ ਸੀਰੀਜ਼ ਦਿੱਤੀ ਮੈਂ ਇਦਾਂ ਹੀ ਬਣਾਈ ਸੀ ਇਥੇ ਦੱਸ ਰਿਹਾ ਮੈਨੂੰ n ਕਿਹਨੂੰ ਟੈਂਡ ਕਰ ਰਿਹਾ ਇਨਫਿਨਿਟ ਨੂੰ ਠੀਕ ਹੈ ਮੈਂ ਲੈ ਲਿਆ ਲਿਮਿਟਸ n ਟੈਂਡ ਟੂ ਕੀ ਕਰ ਰਿਹਾ ਇਨਫਿਨਿਟੀ ਸਮਿਸ਼ਨ ਮੇਰੇ ਕੋ ਕੀ ਆ r = 0 ਤੋਂ r = n - 1 ਮੈਂ ਤੁਹਾਨੂੰ ਬੋਲਿਆ ਕਿ ਇਸ ਫੰਕਸ਼ਨ ਨੂੰ ਮੈਂ ਕਿੱਦਾਂ ਦਾ ਬਣਾਉਣਾ r / n ਦੀ ਫਾਰਮ ਚ ਤੇ ਨਾਲ ਮੇਰੇ ਕੋ 1/n ਹੋਣਾ ਚਾਹੀਦਾ ਮੈਂ r / n ਦੀ ਫਾਰਮ ਚ ਬਣਾਉਣਾ ਮੈਂ ਤੁਹਾਨੂੰ n ਸਕੁਅਰ ਕਾਮਨ ਕੱਢ ਲੈਣੀ ਆ ਜਦੋਂ ਮੈਂ ਅੰਡਰ ਰੂਟ ਚ n ਸਕੁਅਰ ਕਾਮਨ ਕੱਢਾਂਗੀ ਕਾਮਨ ਕੱਢਣ ਦਾ ਮਤਲਬ ਹੁੰਦਾ ਉਸ ਚੀਜ਼ ਨਾਲ ਡਿਵਾਈਡ ਠੀਕ ਹੈ ਸੋ ਇੱਥੇ ਕੀ ਬਚੇਗਾ ਮੇਰੇ ਕੋਲ 4 - r / n ਦਾ ਹੋਲ ਸਕੁਅਰ ਇਹੀ ਬਚੇਗਾ ਇਹੀ ਬਚੇਗਾ ਨਾ ਦੇਖੋ ਤੇ ਇਹ ਹੋ ਗਿਆ ਸਾਡੇ ਕੋਲ ਅਗੇਨ ਲਿਮਿਟ ਸੈਂਟੈਂਡ ਟੂ ਇਨਫਿਨਿਟੀ r = 0 ਤੋਂ n - 1 n ਸਕੁਅਰ ਬਾਹਰ ਆ ਕੇ 1/n ਹੋ ਜਾਏਗਾ ਤੇ ਅੰਦਰ ਮੇਰੇ ਕੋਲ ਕੀ ਰਹਿ ਜਾਏਗਾ 4 - x ਸਕੁਅਰ ਕਿੱਦਾਂ ਆਇਆ ਮੇਰੇ ਕੋਲ ਦੇਖੋ r / n ਨੂੰ ਕਿਹਨਾਂ ਰਿਪਲੇਸ ਕਰਨਾ ਸੀ ਮੈਂ x ਨਾਲ ਤੇ ਮੈਂ r / n ਦੀ ਜਗ੍ਹਾ ਕੀ ਲਿਖ ਦਿੱਤਾ x ਲਿਖ ਦਿੱਤਾ ਠੀਕ ਹੈ ਇੱਥੇ ਸਕੁਅਰ ਆ ਸੌਰੀ ਠੀਕ ਹੈ ਕਿ ਮੈਂ r / n ਦਾ ਜਿਹੜਾ ਸਕੁਅਰ ਮਤਲਬ ਦੇਖੋ ਨਾ n ਸਕੁਅਰ ਮੈਂ ਕਾਮਨ ਕੱਢ ਲਿਆ ਹੀ n ਸਕੁਅਰ r ਸਕੁਅਰ / n ਸਕੁਅਰ ਮੈਂ ਲਿਖ ਲਿਆ r / n ਦਾ ਹੋਲ ਸਕੁਅਰ ਇਹ ਗੱਲ ਕਲੀਅਰ ਹੋ ਗਈ n ਟੈਂਡ ਟੂ ਕੀ ਹੈ ਤੁਹਾਡਾ ਇਨਫਿਨਿਟੀ ਹੈ ਓਕੇ ਲਿਮਿਟ n ਟੈਂਡ ਟੂ ਇਨਫਿਨਿਟੀ 1/n ਦੀ ਰਿਪਲੇਸਮੈਂਟ ਕਿੰਨਾ ਕਰਨੀ ਹੈ 1/n ਨੂੰ ਕਿੰਨਾ ਰਿਪਲੇਸ ਕਰਨਾ dx ਨਾਲ ਤੇ ਤੁਹਾਨੂੰ ਇਹ ਵੀ ਪਤਾ ਜਿਹੜੀ ਸਮਿਸ਼ਨ ਆ ਉਹਨੂੰ ਕਿੰਨਾ ਰਿਪਲੇਸ ਕਰਨਾ ਲਿਮਿਟ ਨਾਲ ਲਿਮਿਟ ਲਗਾ ਲਈ ਮੈਂ 1/n ਨੂੰ ਕੀ ਲਿਖ ਲਿਆ dx ਅਪਨ ਬਚ ਗਿਆ ਅੰਡਰ ਰੂਟ 4 - x ਸਕੁਅਰ ਇਹ ਚੀਜ਼ ਬਣ ਗਈ ਹੁਣ ਲੋਅਰ ਲਿਮਿਟ ਦੇਖੋ ਬਹੁਤ ਈਜ਼ੀ ਆ ਲੋਅਰ ਲਿਮਿਟ ਲਈ ਫਾਰਮੂਲਾ ਤਾਂ ਇਹੀ ਰਹਿੰਦਾ ਨਾ ਲਿਮਿਟ n ਟੈਂਡਸ ਟੂ ਇਨਫਿਨਿਟੀ r / n ਲੋਅਰ ਲਈ r ਨੂੰ ਮੈਂ ਕੀ ਪੁੱਟ ਕਰਨਾ 0 0 ਪੁੱਟ ਕਰਾਂਗੀ ਲੋਅਰ ਲਿਮਿਟ ਕਿੰਨੀ ਆ ਗਈ 0 ਹੀ ਆ ਗਈ ਅਪਰ ਲਿਮਿਟ ਲਈ r ਨੂੰ ਮੈਂ ਕੀ ਪੁੱਟ ਕਰਾਂਗੀ n - 1 ਬਣਾ ਲਓ ਇਹਨੂੰ n / n ਕਿੰਨਾ ਹੋ ਜਾਏਗਾ 1 - 1 / n ਲਿਮਿਟ ਮੇਰੇ ਕੋਲ ਕੀ n ਟੈਂਡਸ ਟੂ ਇਨਫਿਨਿਟੀ ਜਦੋਂ ਮੈਂ n ਦੀ ਜਗ੍ਹਾ ਇਨਫਿਨਿਟੀ ਪੁੱਟ ਕਰਾਂਗੀ 1 - 1 / ਇਨਫਿਨਿਟੀ ਕਿੰਨਾ ਹੁੰਦਾ 0 ਤੇ ਅਪਰ ਲਿਮਿਟ ਕਿੰਨੀ ਆ ਗਈ 1 ਵੈਸੇ ਵੀ ਜ਼ਿਆਦਾਤਰ ਲੋਅਰ ਲਿਮਿਟ ਤੁਹਾਡੇ ਕੋਲ 0 ਆਣੀ ਅਪਰ ਕਿੰਨੀ ਆਣੀ 1 ਆਣੀ ਇਹ ਕਲੀਅਰ ਹੋ ਗਿਆ ਹੁਣ ਇਹਨੂੰ ਸੋਲਵ ਕਰ ਦੋ 0 ਤੋਂ 1 dx / √n ਲਿਖੀ ਸਕਦੇ 2 ਸਕੁਅਰ - x ਸਕੁਅਰ a ਸਕੁਅਰ - x ਸਕੁਅਰ ਦੀ ਇੰਟੀਗ੍ਰੇਸ਼ਨ ਕੀ ਹੁੰਦੀ 1 / √a ਸਕੁਅਰ sin ਇਨਵਰਸ x / a sin ਇਨਵਰਸ x / a ਲਿਮਿਟਸ ਕੀ ਆ ਤੁਹਾਡੀਆਂ 0 ਤੋਂ 1 ਠੀਕ ਹੈ ਤੇ ਇੱਥੇ ਅਪਰ ਲਿਮਿਟ ਪੁੱਟ ਕਰਾਂਗੇ sin ਇਨਵਰਸ 1/2 ਆ ਜਾਏਗਾ - 0 sin ਇਨਵਰਸ 0 0 ਰਹਿ ਜਾਏਗਾ sin ਇਨਵਰਸ 1/2 ਕਿੰਨੇ ਤੇ ਹੁੰਦਾ sin 1/2 ਕਿੰਨੇ ਹੁੰਦਾ π / 6 ਤੇ
साइन असाइन कटिया गया तो आंसर की आ जाएगा पाई बाय सिक्स, कुछ औखा नहीं सी। ए दा बेसिक फॉर्मूले ने इंटीग्रेशन दे जाके बुक च सारे फॉर्मूले जरूर पढ़ लो, ठीक है। इन्हां दी कोई ट्रिक नहीं हैगी ना, तुसीं फॉर्मूलिया नूं याद करो ना कि ये सारे फॉर्मूले जड़े हैगे आ। वैसे तुहानूं आंदे भी होणगे क्योंकि आप प्लस टू च बहुत बार करदे इंटीग्रेशन दे, ठीक है। एक बार पढ़ांगे तो यह सारे फॉर्मूले याद होंगे ने, वन पॉन ए स्क्वायर माइनस एक्स स्क्वायर हुंदा साइन इनवर्स एक्स पॉन ए। सो देखो ਇਦਾਂ ਦਾ ਸਵਾਲ ਪੇਪਰ ਚ ਮਾਸਟਰ ਕਿਡਰ ਚ ਆਇਆ ਹੋਇਆ, ਕੁਛ ਵੀ ਡਿਫੀਕਲਟ ਨਹੀਂ ਸੀਗਾ। ਜਸਟ ਤੁਹਾਨੂੰ ਸਟੈਪ ਪਤਾ ਹੋਣਾ ਚਾਹੀਦਾ ਕਿ ਮੈਂ ਕੀ ਕਰਨਾ, ਫੰਕਸ਼ਨ ਨੂੰ ਆਰ ਵਟ ਐਨ ਦੀ ਫਾਰਮ ਚ ਬਣਾਉਣਾ, ਆਰ ਵਟ ਐਨ ਦੀ ਫਾਰਮ ਚ ਬਣਾਉਣਾ, ਤੇ ਜਿੱਥੇ ਆਰ ਵਟ ਐਨ ਨੂੰ ਐਕਸ ਪੁੱਟ ਕਰ ਦੇਣਾ ਆ ਤੇ ਜਿੱਥੇ ਇੱਕ ਵਟ ਐਨ ਨੂੰ ਡੀ ਐਕਸ ਪੁੱਟ ਕਰ ਦੇਣਾ। ਤੇ ਸਮਿਸ਼ਨ ਨੂੰ ਕੀ ਲਿਖ ਦੇਣਾ, ਇੰਟੀਗ੍ਰੇਸ਼ਨ। ਲਿਮਿਟਸ ਪਤਾ ਕਰ ਲਈ ਆਹ ਫਾਰਮੂਲਾ ਮੇਰੇ ਕੋਲ, ਲਿਮਿਟ ਐਨ ਟੈਂਡ ਟੂ ਇਨਫਿਨਿਟੀ ਆਰ ਵਟ ਐਨ, ਆਰ ਦੀ ਜਗ੍ਹਾ ਲੋਅਰ ਲਿਮਿਟ ਲਈ ਲੋਅਰ ਵਾਲੀ ਵੈਲਿਊ ਪੁੱਟ ਕਰ ਦੇਣੀ, ਅਪਰ ਲਈ ਉਹਨੀ ਅਪਰ ਵਾਲੀ। ਸੋ ਹੈ ਕੁਛ ਡਿਫੀਕਲਟ ਨਹੀਂ, ਇਹਦੇ ਵਿੱਚੋਂ ਇੱਕ ਮਾਰਕਸ ਹੋ ਜਾਏਗਾ। ਦੇਖੋ ਇੰਟੀਗ੍ਰੇਸ਼ਨ ਦੇਖੋ ਆਪਾਂ ਮੋਡੂਲਸ ਵਾਲਾ ਕਰ ਲਿਆ, ਪੇਪਰ ਚ ਮੋਡੂਲਸ ਵਾਲੀ ਆਂਦੀ ਇੱਕ ਨੰਬਰ, ਗ੍ਰੇਟੈਸਟ ਇੰਟੀਜ਼ਰ ਆਂਦਾ ਉਹ ਵੀ ਇੱਕ ਹੋ ਗਿਆ, ਠੀਕ ਹੈ। ਫਿਰ ਡਬਲ ਟ੍ਰਿਪਲੇਟ ਕਰਾਇਆ ਤਿੰਨ, ਤਿੰਨ ਨੰਬਰ ਹੋ ਗਏ, ਚੌਥਾ ਆਏ। ਚਾਰ ਨੰਬਰ ਤਾਂ ਇਹਨਾਂ ਮੈਥਡਸ ਤੋਂ ਹੀ ਬਣ ਗਏ ਜੋ ਪੇਪਰ ਚ ਸਮ ਪਿਛਲੇ ਪੇਪਰ ਚ ਵੀ ਆ ਰਹੇ ਆ। ਚਾਰ ਤਾਂ ਨੰਬਰ ਤੁਹਾਡੇ ਉਦੇ ਹੋ ਗਏ, ਫਿਰ ਇੰਨੀਆਂ ਤੁਸੀਂ ਟ੍ਰਿਕਸ ਕੀਤੀਆਂ ਉਹਦੇ ਨਾਲ ਦੇ ਸਮ ਆਏ ਹੋਏ ਆ। ਫਾਈਵ ਫਾਈਵ ਸਿਕਸ ਮਾਰਕਸ ਤੁਹਾਡੇ ਉਦੇ ਹੋਣਦੇ ਆ, ਮਤਲਬ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਓ, ਮਤਲਬ ਵਧੀਆ ਮਾਰਕਸ ਹੋ ਜਾਣਗੇ। ਕਿੰਨੀਆਂ ਛੋਟੀਆਂ ਛੋਟੀਆਂ ਟ੍ਰਿਕਸ ਕੀਤੀਆਂ ਤੇ ਕਿੰਨੇ ਸਮਾਰਟਲੀ ਵੇ ਨਾਲ ਇੰਟੀਗ੍ਰੇਸ਼ਨ ਵੀ ਤੁਹਾਡੀ ਜਿਹੜੀ ਆ ਉਹ ਕਵਰ ਹੋ ਜਾਏਗੀ। ਬਾਕੀ ਬੇਸਿਕ ਤੁਹਾਨੂੰ ਨੌਲੇਜ ਹੈ, ਇੱਕ ਕੁਐਸਚਨ ਬੇਸਿਕ ਦਾ ਆਇਆ, ਛੇ ਸੱਤ ਨੰਬਰ ਹੋ ਜਾਏਗੀ ਇੰਨਾ ਪੇਪਰ ਚ ਆਉਂਦਾ ਇੰਟੀਗ੍ਰੇਸ਼ਨ ਦਾ। ਸੋ ਜਿਹੜੀਆਂ ਪੱਕੀਆਂ ਚੀਜ਼ਾਂ ਉਹਨਾਂ ਤਾਂ ਪੱਕੇ ਕਰੋ, ਮੋਡੂਲਸ ਦਾ, ਗ੍ਰੇਟੈਸਟ ਇੰਟੀਜ਼ਰ, ਡਬਲ ਟ੍ਰਿਪਲੇਟ, ਇਹ ਵਾਲੀਆਂ ਜਿਹੜੀਆਂ ਇਨਫਾਨਾਈਟ ਸੀਰੀਜ਼ ਆ, ਇਹਨਾਂ ਨੂੰ ਆਪਾਂ ਕਿੱਦਾਂ ਲਿਖਦੇ ਆ ਐਜ਼ ਅ ਇੰਟੀਗ੍ਰੇਸ਼ਨ ਦੀ ਫਾਰਮ ਦੇ ਵਿੱਚ। ਸੋ ਇਹ ਸਮ ਜ਼ਰੂਰ ਕਰੋ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਦੇਖ ਲਓ, ਠੀਕ ਹੈ, ਬਹੁਤ ਈਜ਼ੀ ਨੇ। ਐਂਡ ਥੈਂਕਸ ਫਾਰ ਵਾਚਿੰਗ ਦਾ ਵੀਡੀਓ, ਐਂਡ ਜੇ ਤੁਹਾਨੂੰ ਵੀਡੀਓ ਪਸੰਦ ਆਈ ਪਲੀਜ਼ ਗਿਵ ਦਾ ਲਾਈਕ ਐਂਡ ਸਬਸਕ੍ਰਾਈਬ ਮਾਈ ਚੈਨਲ। ਥੈਂਕ ਯੂ।